ਜੀ ਪ੍ਰਭੂ ਜੀ, ਸਾਰਿਆਂ ਨੂੰ ਅਰਵਿੰਦ ਕੁਮਾਰ ਵਾਸੂਦੇਵਾ ਵੱਲੋਂ ਔਰ ਸ਼੍ਰੀ ਦਿਲਜੀਤ ਸਿੰਘ ਨਜੂਮੀ ਜੀ, ਸ਼੍ਰੀ ਬਖਸ਼ੀਸ਼ ਸਿੰਘ ਬਾਬਾ ਜੀ, ਸ਼ਿਵਮ ਜੀ ਔਰ ਆਪਣੇ ਵੀਰ ਦੀਪ ਸਿੰਘ ਜੀ ਵੱਲੋਂ ਸਾਰਿਆਂ ਨੂੰ ਪਿਆਰ ਭਰਿਆ ਨਮਸਕਾਰ, ਸਤਿ ਸ਼੍ਰੀ ਅਕਾਲ ਅਤੇ ਸਲਾਮ ਵਾਲੇਕੁਮ। ਇਹ ਹੈ ਪੰਡਿਤ ਸ਼੍ਰੀ ਰੂਪਚੰਦ ਜੋਸ਼ੀ ਜੀ ਦਾ ਮਕਾਨ ਜੀ, ਜਿੱਥੇ ਅੱਜ ਸਾਰਿਆਂ ਨੇ ਆ ਕੇ ਦਰਸ਼ਨ ਦੀਦਾਰ ਪੰਡਿਤ ਜੀ ਨੂੰ ਮੱਥਾ ਟੇਕਿਆ ਅਤੇ ਸਲਾਮ ਕੀਤਾ। ਸੋ ਹੁਣ ਅਸੀਂ ਪੰਡਿਤ ਜੀ ਜਿੱਥੇ ਕਿ ਆਪਣੇ ਇੱਕ ਡੇਰਾ ਸੀ ਜਿੱਥੇ ਕਿ ਸਤੀ ਗੋਸਾਈ ਦਾਸ ਜੀ ਦਾ, ਜਿੱਥੇ ਕਿ ਪੰਡਿਤ ਜੀ ਮੱਥਾ ਟੇਕਣ ਜਾਇਆ ਕਰਦੇ ਸੀ। ਸੋ ਅਸੀਂ ਸਾਰੇ ਵੀਰ ਹੁਣ ਉੱਧਰ ਨੂੰ ਚੱਲੇ ਹਾਂ। ਸੋ ਤੁਹਾਨੂੰ ਥੋੜ੍ਹੇ ਟਾਈਮ ਦੇ ਅੰਦਰ ਅਸੀਂ ਉਸ ਡੇਰੇ ਨੂੰ ਦੇ ਵੀ ਦਰਸ਼ਨ ਕਰਾਵਾਂਗੇ ਜਿੱਥੇ ਕਿ ਪੰਡਿਤ ਜੀ ਨੇ ਆਪਣੀ ਜ਼ਿੰਦਗੀ ਦਾ ਮੁੱਲਿਆ ਸਮੇਂ ਕੱਢ ਕੇ ਉਸ ਡੇਰੇ ਦੇ ਉੱਤੇ ਸੇਵਾ ਕੀਤੀ ਸੀ। ਅਤੇ ਕਿਹਾ ਜਾਂਦਾ ਕਿ ਪੰਡਿਤ ਜੀ ਆਪਣੇ ਜੋ ਕਿ ਟੇਵਾ ਦੇਖਣ ਦੇ ਕੋਈ ਉਹਨਾਂ ਨੂੰ ਕੋਈ ਦਕਸ਼ਿਣਾ ਵਗੈਰਾ ਦੇ ਕੇ ਜਾਂਦਾ ਸੀ, ਉਹ ਸਾਰੇ ਦਾ ਸਾਰਾ ਉੱਥੇ ਸੇਵਾ ਦੇ ਵਿੱਚ ਨਿਸਵਾਰਥ ਭਾਵ ਦੇ ਵਿੱਚ ਲਗਾ ਦਿੰਦੇ ਸਨ। ਸੋ ਐਸੀ ਪਵਿੱਤਰ ਰੂਹ ਨੂੰ ਦੇ ਦਰਸ਼ਨ ਦੀਦਾਰ ਦੇ ਲਈ ਜਾਂ ਪਵਿੱਤਰ ਰੂਹ ਨੂੰ ਸਲਾਮ ਕਰਨ ਦੇ ਲਈ ਅਸੀਂ ਸਾਰੇ ਵੀਰ ਉਸ ਡੇਰੇ ਦੀ ਤਰਫ ਜਾ ਰਹੇ ਹਾਂ। ਸੋ ਇਹ ਗਲੀ ਹੈ ਪ੍ਰਭੂ ਜੀ, ਦੇਖ ਤੁਹਾਨੂੰ ਦਿਖਾਈ ਜਾ ਰਹੀ ਕਿ ਇਸ ਗਲੀ ਦੇ ਰਾਹੀਂ ਹੀ ਉਹ ਸਾਹਮਣੇ ਜਿੱਥੇ ਕਿ ਬੜਾ ਜਿਹਾ ਦਰਖਤ ਤੁਹਾਨੂੰ ਦਿਖਾਈ ਦੇ ਰਿਹਾ, ਉੱਥੇ ਪੰਡਿਤ ਜੀ ਜਾਇਆ ਕਰਦੇ ਸਨ। ਸੋ ਇਹ ਉਹਨਾਂ ਦੇ ਪਿੰਡ ਦਾ ਪੂਰਾ ਦ੍ਰਿਸ਼ ਹੈ ਜੀ, ਜਿਹਨਾਂ ਨੂੰ ਕਿ ਸਾਡੇ ਵਰਗੇ ਬਹੁਤ ਸਾਰੇ ਵੀਰ ਨੇ ਜੋ ਕਿ ਇਸ ਚੀਜ਼ ਨੂੰ ਨਹੀਂ ਜਾਣਦੇ, ਜੋ ਕਿ ਸ਼ਾਇਦ ਇੱਥੇ ਨਹੀਂ ਆ ਸਕੇ ਔਰ ਕਈ ਵਾਰ ਨਹੀਂ ਵੀ ਆਇਆ ਜਾਂਦਾ ਕਈ ਮਜਬੂਰੀ ਬਸ। ਸੋ ਉਹਨਾਂ ਸਾਰੇ ਵੀਰਾਂ ਨੂੰ ਉਸ ਡੇਰੇ ਦੇ ਦਰਸ਼ਨ ਦੀਦਾਰ ਕਰਾਉਣ ਦਾ ਜੋ ਇੱਕ ਸਾਡੇ ਮਨ ਦੇ ਵਿੱਚ ਸੁਭਾਗਿਆ ਪ੍ਰਾਪਤ ਹੋਇਆ, ਸਾਡੇ ਵੀਰ ਦੀਪ ਸਿੰਘ ਵਿਰਦੀ ਜੀ ਦੇ ਨਾਲ ਔਰ ਸ਼੍ਰੀ ਦਿਲਜੀਤ ਸਿੰਘ ਨਜੂਮੀ ਜੀ ਦੇ ਨਾਲ ਔਰ ਸ਼ਿਵਮ ਜੀ ਦੇ ਨਾਲ ਔਰ ਬਖਸ਼ੀਸ਼ ਸਿੰਘ ਬਾਬਾ ਜੀ ਦੇ ਨਾਲ। ਸੋ ਤੁਸੀਂ ਉਹ ਸਾਹਮਣੇ ਦੇਖਦੇ ਹੋਵੋਗੇ ਕਿ ਗੁੰਮਦ ਵਾਲਾ ਇੱਧਰਲੀ ਸਾਈਡ ਇੱਕ ਛੋਟਾ ਜਿਹਾ ਮੰਦਰ, ਤੁਹਾਨੂੰ ਪਹਿਲੀ ਦੇਖੋਗੇ ਤਾਂ ਪਹਿਲੇ ਇੱਕ ਛੋਟਾ ਮੰਦਰ, ਫਿਰ ਗੁੰਮਦ ਔਰ ਫਿਰ ਇੱਧਰ ਇੱਕ ਗੁਰਦੁਆਰਾ ਸਾਹਿਬ ਦਿਖਾਈ ਦਿੰਦੇ। ਸੋ ਪੰਡਿਤ ਜੀ ਉਹ ਜਿਹੜੇ ਛੋਟੇ ਗੁੰਮਦ ਵਾਲੇ ਮੰਦਰ ਨੇ, ਇਹ ਡੇਰਾ ਹੈ ਜੀ ਜਿੱਥੇ ਪੰਡਿਤ ਜੀ ਜਾ ਕੇ ਮਤਲਬ ਸਲਾਮ ਦੁਆ ਨਮਸਕਾਰ ਜੋ ਵੀ ਸੀ ਉਹ ਕਰਿਆ ਕਰਦੇ ਸੀ, ਸੁਣਿਆ ਜਾਂਦਾ ਹੈ। ਫਿਰ ਆ ਕੇ ਪੰਡਿਤ ਜੀ ਆਪਣੇ ਰੋਜ਼ ਰੁਟੀਨ ਨੂੰ ਪੂਰਾ ਕਰਨ ਤੋਂ ਬਾਅਦ ਹੀ ਟੇਵੇ ਦੇਖਿਆ ਕਰਦੇ। ਸੋ ਪ੍ਰਭੂ ਜੀ, ਜਿੰਨਾ ਕੁ ਸਾਨੂੰ ਗਿਆਨ ਹੈ ਜਾਂ ਜਿੰਨਾ ਕੁ ਸਾਨੂੰ ਉਹਨਾਂ ਬਾਰੇ ਪਤਾ ਲੱਗਾ ਇੱਥੇ ਪਿੰਡ ਵਿੱਚ ਪੁੱਜ ਕੇ, ਅਸੀਂ ਉਨਾ ਹੀ ਤੁਹਾਡੇ ਨਾਲ ਵੰਡ ਰਹੇ ਹਾਂ, ਨਾ ਅਸੀਂ ਆਪਣੇ ਮਨ ਵੱਲੋਂ ਕੁਛ ਲਾ ਰਹੇ ਹਾਂ, ਉਨਾ ਹੀ ਸਾਨੂੰ ਇਸ ਤੋਂ ਜ਼ਿਆਦਾ ਕੋਈ ਨੌਲੇਜ ਹੈ। ਸੋ ਜਿੰਨਾ ਕੁ ਅਸੀਂ ਸੁਣਿਆ ਹੈ ਉਹੀ ਗੱਲ ਤੁਹਾਨੂੰ ਦੱਸੀ ਜਾ ਰਹੀ ਹੈ, ਸੋ ਨਾ ਇਸ ਤੋਂ ਵੱਧ ਅਤੇ ਨਾ ਹੀ ਇਸ ਤੋਂ ਘੱਟ ਘੱਟ। ਸੋ ਬਾਕੀ ਤੁਸੀਂ ਦੇਖ ਰਹੇ ਹੋ ਕਿ ਪਿੱਛੇ ਸਾਡੇ ਵੀਰ ਤਿੰਨੇ ਵੀਰ ਚੱਲੇ ਆ ਰਹੇ ਨੇ, ਸ਼੍ਰੀ ਦਿਲਜੀਤ ਸਿੰਘ ਨਜੂਮੀ ਜੀ ਸ਼ਾਇਦ ਉੱਥੇ ਕੁਛ ਵਿਚਾਰ ਵਟਾਂਦਰਾ ਕਰਨ ਲਈ ਖੜ੍ਹੇ ਹੋ ਗਏ, ਅਤੇ ਉਹ ਵੀ ਉੱਥੇ ਦੁਕਾਨ 'ਤੇ ਖੜ੍ਹੇ ਨੇ ਅਤੇ ਆਉਂਦੇ ਨੇ ਜਿਹੜਾ 2-4 ਮਿੰਟ ਦੇ ਵਿੱਚ। ਸੋ ਇੰਨੇ ਜੱਸੀ ਸਾਰੇ ਵੀਰ ਉੱਥੇ ਡੇਰੇ 'ਤੇ ਜਿੱਥੇ ਕਿ ਪੰਡਿਤ ਸ਼੍ਰੀ ਰੂਪਚੰਦ ਜੋਸ਼ੀ ਜੀ ਜਾਇਆ ਕਰਦੇ ਸੀ, ਉੱਥੇ ਪਹੁੰਚ ਰਹੇ ਹਾਂ। ਸੋ ਪ੍ਰਭੂ ਜੀ, ਆ ਗਈ ਇੱਕ ਮੇਨ ਸੜਕ ਜੋ ਕਿ ਦੋਨੋਂ ਤਰਫਾਂ ਨੂੰ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ ਇੱਧਰ ਨੂੰ ਵੀ ਜਾ ਰਹੀ ਹੈ ਔਰ ਇੱਧਰ ਨੂੰ ਵੀ ਜਾ ਰਹੀ ਹੈ। ਇਹ ਫਰਵਾਲੇ ਪਿੰਡ ਦੀ ਮੇਨ ਸੜਕ ਹੈ ਪ੍ਰਭੂ ਜੀ, ਇਹ ਹੈ ਫਰਵਾਲੇ ਪਿੰਡ ਦਾ ਬੱਸ ਸਟੋਪ ਜਿਹੜਾ ਕਿ ਤੁਹਾਨੂੰ ਦਿਖਾਇਆ ਜਾ ਰਿਹਾ ਪ੍ਰਭੂ ਜੀ, ਉੱਤੇ ਲਿਖਿਆ ਹੋਇਆ ਬੱਸ ਸਟੋਪ। ਸੋ ਦੇਵਤਿਓ, ਹੁਣ ਅਸੀਂ ਤੁਹਾਨੂੰ ਸਾਰਿਆਂ ਭਰਾਵਾਂ ਨੂੰ ਪੰਡਿਤ ਸ਼੍ਰੀ ਰੂਪਚੰਦ ਜੋਸ਼ੀ ਜੀ ਜਿਹੜੀ ਜਗ੍ਹਾ ਡੇਰੇ ਉੱਤੇ ਜਾ ਕੇ ਮੱਥਾ ਟੇਕਿਆ ਕਰਦੇ ਸਨ, ਜਾਂ ਅਸੀਂ ਜਿੱਥੋਂ ਇੰਟਰ ਕੀਤਾ ਸੀ, ਸ਼ਾਇਦ ਅਸੀਂ ਇੱਥੋਂ ਹੀ ਇੰਟਰ ਕੀਤਾ ਸੀ ਜਾਂ ਕਿਤੇ ਹੋਰ ਤੋਂ ਕੀਤਾ ਸੀ, ਸਾਨੂੰ ਕੋਈ ਯਾਦ ਜਿਹਾ ਨਹੀਂ ਆ ਰਿਹਾ ਕਿਉਂਕਿ ਗੱਡੀਆਂ ਅਸੀਂ ਪਿੱਛੇ ਖੜ੍ਹੀਆਂ ਕਰ ਦਿੱਤੀਆਂ। ਸੋ ਹੁਣ ਅਸੀਂ ਸਿੱਧੇ ਹੀ ਉਸ ਡੇਰੇ 'ਤੇ
ਜਾ ਰਹੇ ਹਾਂ। ਤੁਸੀਂ ਦੇਖਦੇ ਹੋਵੋਗੇ ਸਾਹਮਣੇ ਪਿੱਪਲ ਥੱਲੇ ਕੁਝ ਬਜ਼ੁਰਗ ਬੈਠੇ ਨੇ, ਜਿੱਦਾਂ ਕਿ ਪੁਰਾਣੇ ਪਿੰਡਾਂ ਦੇ ਵਿੱਚ ਬੋਰਡ ਹੈ ਜੀ, ਬੋਰਡ ਦੇ ਥੱਲੇ ਕੁਝ ਬਜ਼ੁਰਗ ਬੈਠੇ ਨੇ ਜਿਹੜੇ ਕਿ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਤਾਸ਼ ਵਗੈਰਾ ਖੇਡਣ ਨੂੰ ਉੱਥੇ ਬੈਠਿਆ ਕਰਦੇ ਸਨ। ਸੋ ਅਸੀਂ ਡੇਰੇ ਦੇ ਕੋਲ ਪੁੱਜ ਚੁੱਕੇ ਹਾਂ, ਹੁਣ ਅਸੀਂ ਤੁਹਾਨੂੰ ਡੇਰੇ ਦੇ ਵਿੱਚ ਇੰਟਰ ਕਰਨ ਲੱਗੇ ਹਾਂ ਪ੍ਰਭੂ ਜੀ, ਜਿੱਥੇ ਵੀ ਪੰਡਿਤ ਸ਼੍ਰੀ ਰੂਪ ਚੰਦ ਜੋਸ਼ੀ ਜੀ ਜਾਇਆ ਕਰਦੇ ਸਨ। ਇਹਨੂੰ ਕਿੱਦਾਂ ਰੋਕਿਆ ਜਾ ਸਕਦਾ ਸੰਜੂ ਭਾਅ ਜੀ, ਜੇ ਵੀਡੀਓ ਰੋਕਣੀ ਹੋਵੇ ਤਾਂ? ਬੰਦ ਨਹੀਂ ਕਰਨੀ, ਰੋਕਣੀ ਹੈ ਕਿਰਪਾ। ਹਾਂਜੀ ਵੀਰੋ, ਇਹ ਨੇ ਫਰਵਾਲੇ ਪਿੰਡ ਦੇ ਵੀਰ ਆਪਾਂ ਨੂੰ ਮਿਲੇ, ਜਿਨ੍ਹਾਂ ਨੇ ਸਾਨੂੰ ਦੱਸਿਆ ਕਿ ਪੰਡਿਤ ਜੀ ਇੱਥੇ ਮੱਥਾ ਟੇਕਣ ਆਉਂਦੇ ਸੀ। ਸੋ ਅਸੀਂ ਉਹਨਾਂ ਦੀ ਜਵਾਨੀ ਹੀ ਤੁਹਾਨੂੰ ਇਹ ਗੱਲ ਕਵਾ ਦਿੰਦੇ ਹਾਂ ਕਿ ਪ੍ਰਭੂ ਇੱਥੇ ਮੱਥਾ ਟੇਕਣ ਆਇਆ ਕਰਦੇ। ਦੱਸੋ ਜੀ ਪੰਡਿਤ। ਹਾਂਜੀ, ਇਹ ਕਹਿੰਦੇ ਨੇ ਜੀ ਇੱਥੇ ਇੱਕ ਦੁੱਧਾਧਾਰੀ ਜੀ ਦੀ ਜਗ੍ਹਾ ਜੀ, ਇੱਥੇ ਮੱਥਾ ਟੇਕਣ ਆਇਆ ਕਰਦੇ ਜੀ। ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਸਾਨੂੰ ਨੇਕ ਟਾਈਮ ਕੱਢ ਕੇ ਜਰਾ ਗਾਈਡ ਕੀਤਾ। ਆਹ ਦੇਖੋ ਜੀ, ਇਹ ਸੀ ਜੀ ਉਹ ਜਗ੍ਹਾ, ਔਰ ਇਹ ਬੋਰਡ ਹੈ ਜੀ ਦੇਖੋ, ਜਿੱਥੇ ਪੰਡਿਤ ਰੂਪ ਚੰਦ ਜੋਸ਼ੀ ਜੀ ਦੇ ਪਿੰਡ ਵਿੱਚ ਇਹ ਬੋਰਡ ਹੈ, ਔਰ ਬੋਰਡ ਦੇ ਲਾਗੇ ਹੀ ਇਹ ਜਗ੍ਹਾ ਹੈ ਜਿੱਥੇ ਕਿ ਪੰਡਿਤ ਜੀ ਲਓ ਜੀ। ਇਹ ਕਹਿੰਦੇ ਜੀ ਇਹ ਛੱਪੜ ਵੀ ਬਹੁਤ ਪੁਰਾਣਾ ਹੈ, ਸ਼ਾਇਦ ਪੰਡਿਤ ਜੀ ਦੇ ਟਾਈਮ 'ਚ ਇੱਥੇ ਪਾਣੀ ਵਗੈਰਾ ਰਹਿੰਦਾ ਹੋਊਗਾ, ਪਰ ਫਿਲਹਾਲ ਤਾਂ ਇੱਥੇ ਇੱਕ ਥੋੜ੍ਹਾ ਜਿਹਾ ਚਵੱਚਾ ਬਣਿਆ ਹੋਇਆ ਪਾਣੀ ਦੇ ਲਈ, ਜਿਹਨੂੰ ਅਸੀਂ ਕਿ ਤੁਸੀਂ ਪਤਾ ਨਹੀਂ ਕੀ ਕਹਿੰਦੇ ਹੋ ਸਾਡੇ ਪੰਜਾਬ ਦੇ ਵਿੱਚ, ਇਹਨੂੰ ਚਵੱਚਾ ਔਰ ਖੁਰਲੀ ਕਿਹਾ ਜਾਂਦਾ ਜੀ। ਸੋ ਇਹ ਬਿਲਕੁਲ ਡੇਰੇ ਦੇ ਨਾਲ ਲੱਗਦਾ, ਬਿਲਕੁਲ ਹੀ ਇਹ ਛੱਪੜ ਸੀਗਾ ਜੀ, ਸ਼ਾਇਦ ਪੰਡਿਤ ਜੀ ਦੇ ਟਾਈਮ 'ਚ ਇੱਥੇ ਬਹੁਤ ਸਾਰਾ ਪਾਣੀ ਰਹਿੰਦਾ ਹੋਏਗਾ। ਸੋ ਸਾਨੂੰ ਜਿੰਨਾ ਕੁ ਗਿਆਨ ਹੈ ਉਹ ਤੁਹਾਡੇ ਅੱਗੇ ਅਰਜਿਤ ਕਰ ਰਹੇ ਹਾਂ ਪ੍ਰਭੂ। ਹਾਂਜੀ, ਇਹ ਹੈਗਾ ਜੀ ਮਾਤਾ ਜੀ ਦਾ ਮੰਦਿਰ ਹੈ ਜੀ, ਕੋਈ ਬਹੁਤ ਹੀ ਕਹਿ ਲਓ ਪ੍ਰਾਚੀਨ ਮੰਦਿਰ ਹੈ, ਪਰ ਇਹ ਬਾਬਾ ਦੁੱਧਾਧਾਰੀ ਜੀ ਦਾ ਡੇਰਾ ਹੈ ਜੀ ਜਿੱਥੇ ਪੰਡਿਤ ਜੀ ਆਇਆ ਕਰਦੇ ਸੀ। ਸੋ ਸਾਡੇ ਸ਼੍ਰੀ ਦਲਜੀਤ ਸਿੰਘ ਨਜੂਮੀ ਜੀ ਆ ਰਹੇ ਨੇ ਜੀ, ਅਸੀਂ ਸਾਰੇ ਉਹਨਾਂ ਦੇ ਨਾਲ ਇਕੱਠੇ ਹੋ ਕੇ ਉੱਥੇ ਮਤਲਬ ਜਗ੍ਹਾ 'ਤੇ ਮੱਥਾ ਟੇਕਣ ਲਈ ਜਾ ਰਹੇ ਹਾਂ ਜੀ। ਸੋ ਇਹ ਆ ਰਹੇ ਹੈ ਜੀ ਸਾਡੇ ਸ਼੍ਰੀ ਦਲਜੀਤ ਸਿੰਘ ਨਜੂਮੀ ਜੀ, ਤੁਸੀਂ ਦੇਖ ਪਾ ਰਹੇ ਹੋ ਜਿੱਦਾਂ ਕਿ ਲਓ ਜੀ ਆਓ ਜੀ ਸ਼ਿਵਮ ਜੀ, ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਸਾਡੇ ਅੱਗੇ ਦੀਪਵੀਰ ਜੀ ਜਾ ਰਹੇ ਨੇ ਜੀ ਡੇਰੇ ਦੇ ਵਿੱਚ ਇੰਟਰ ਹੋਣ ਲਈ, ਨਾਲ ਸ਼ਿਵਮ ਜੀ, ਬਾਬਾ ਜੀ ਔਰ ਸ਼੍ਰੀ ਦਲਜੀਤ ਸਿੰਘ ਨਜੂਮੀ ਜੀ ਜਾ ਰਹੇ ਨੇ ਜੀ। ਇਸ ਡੇਰੇ 'ਚ ਪੰਡਿਤ ਸ਼੍ਰੀ ਰੂਪਚੰਦ ਜੋਸ਼ੀ ਜੀ ਮੱਥਾ ਟੇਕਣ ਦੇ ਲਈ ਜਾਇਆ ਕਰਦੇ ਸਨ, ਜਿੱਦਾਂ ਕਿ ਉਹਨਾਂ ਦੇ ਪਿੰਡ ਵਾਸੀਆਂ ਦਾ ਦੱਸਣਾ ਹੈ ਕਿ ਪੰਡਿਤ ਜੀ ਇੱਥੇ ਹੀ ਮੱਥਾ ਟੇਕਿਆ ਕਰਦੇ ਸਨ। ਉਹ ਕਦੇ ਕਦੇ ਸੁਣਿਆ ਕਿ ਉਹ ਆਪਣੀ ਕਿਰਤ ਕਮਾਈ ਦਾ ਹਿੱਸਾ ਵੀ ਇੱਥੇ ਹੀ ਦਿਆ ਕਰਦੇ ਸਨ। ਸੋ ਇਹ ਪ੍ਰਭੂ ਜੀ ਉਹ ਡੇਰਾ ਹੈ, ਇਹ ਬਜ਼ੁਰਗ ਹਨ ਜੀ ਜਿਨ੍ਹਾਂ ਨੇ ਜਿਨ੍ਹਾਂ ਨੂੰ ਪਤਾ ਹੈ ਜੀ। ਇਹ ਹੈ ਜੀ ਜਗ੍ਹਾ, ਇਹ ਦੇਖੋ ਜੀ ਜਿੱਦਾਂ ਕਿ ਬਹੁਤ ਹੀ ਪ੍ਰਾਚੀਨ ਜਗ੍ਹਾ ਹੈ ਜਿੱਥੇ ਪੰਡਿਤ ਸ਼੍ਰੀ ਰੂਪਚੰਦ ਜੋਸ਼ੀ ਜੀ ਆ ਕੇ ਮੱਥਾ ਟੇਕਿਆ ਕਰਦੇ ਸੀ। ਇਹ ਉਹ ਡੇਰਾ ਹੈ ਜਿੱਥੇ ਕਿ ਕਿਹਾ ਜਾਂਦਾ ਕਿ ਪੰਡਿਤ ਜੀ ਨੇ ਆ ਕੇ ਕੁਛ ਟਾਈਮ ਆਪਣੀ ਜ਼ਿੰਦਗੀ ਦਾ ਸੇਵਾ ਕਰਿਆ ਕਰਦੇ ਸਨ। ਹੁਣ ਇਸ ਡੇਰੇ ਦਾ ਨਿਰਮਾਣ ਹੋ ਚੁੱਕਾ ਹੈ, ਸੋ ਸ਼ਾਇਦ ਉਸ ਟਾਈਮ ਦੇ ਵਿੱਚ ਇੰਨਾ ਨਿਰਮਾਣ ਨਹੀਂ ਸੀਗਾ। ਸੋ ਇਹ ਦੇਖੋ ਜੀ ਇਹ ਜਗ੍ਹਾ ਹੈ
ਜਿੱਥੇ ਕਿ ਪੰਡਿਤ ਜੀ ਮੱਥਾ ਟੇਕਣ ਜਾਇਆ ਕਰਦੇ। ਅੱਜ ਦਰ ਜਗ੍ਹਾ ਹੈ ਜੀ। ਇਹ ਦੇਖੋ ਜੀ, ਇਹ ਡੇਰੇ ਦੇ ਵਿੱਚ, ਹਾਂਜੀ ਇਹ ਦੇਖੋ ਜੀ, ਇਹ ਡੇਰੇ ਦੇ ਵਿੱਚ ਜਗ੍ਹਾ ਹੈ ਜਿੱਥੇ ਪੰਡਿਤ ਸ਼੍ਰੀ ਰੂਪਚੰਦ ਜੋਸ਼ੀ ਜੀ ਮੱਥਾ ਟੇਕਣ ਆਇਆ ਕਰਦੇ ਸੀ। ਇਹ ਦੇਖੋ ਜੀ। ਸੋ ਦੇਵਤਿਓ, ਅੱਜ ਬੜੀ ਸੁਭਾਗਿਆ ਦੀ ਗੱਲ ਹੈ ਕਿ ਸਾਨੂੰ ਸਾਰਿਆਂ ਨੂੰ ਪੰਡਿਤ ਜੀ ਦਾ ਨੇਕ ਆਸ਼ੀਰਵਾਦ ਦੇਖਣ ਨੂੰ ਅਤੇ ਮਿਲਣ ਨੂੰ ਮਿਲਿਆ। ਸੋ ਪੰਡਿਤ ਜੀ ਇਸ ਡੇਰੇ ਵਿੱਚ ਆਇਆ ਕਰਦੇ ਸਨ ਮੱਥਾ ਟੇਕਣ ਦੇ ਲਈ। ਹਾਂਜੀ, ਇਹ ਬਜ਼ੁਰਗ ਹੈ ਜੀ ਜਿਨ੍ਹਾਂ ਨੇ ਪੰਡਿਤ ਸ਼੍ਰੀ ਰੂਪਚੰਦ ਜੋਸ਼ੀ ਜੀ ਨੂੰ ਦੇਖਿਆ, ਅਤੇ ਇਹਨਾਂ ਦੇ ਦੱਸਣ ਦੇ ਅਨੁਸਾਰ ਪੰਡਿਤ ਸ਼੍ਰੀ ਰੂਪਚੰਦ ਜੋਸ਼ੀ ਜੀ ਇੱਥੇ ਮੱਥਾ ਟੇਕਣ ਆਇਆ ਗਿਆ। ਤੁਸੀਂ ਇਹਨਾਂ ਦੀ ਜਵਾਨੀ ਸੁਣ ਸਕਦੇ ਹੋ। ਹਾਂਜੀ, ਅੱਛਾ ਜੀ, ਇਹਨਾਂ ਦੇ ਦੱਸਣ ਦੇ ਅਨੁਸਾਰ ਪੰਡਿਤ ਜੀ ਸਵੇਰੇ 5-6 ਵਜੇ ਇੱਥੇ ਆਇਆ ਕਰਦੇ ਸੀ ਜੀ। ਉਹਨਾਂ ਦੇ ਇੱਕ ਪੁੱਤਰ ਸੀ ਸ਼੍ਰੀ ਸੋਮਾ, ਕਹਿੰਦੇ ਸ਼ਾਇਦ ਉਹਨਾਂ ਦਾ ਨਾਮ ਸੋਮਨਾਥ ਜੀ ਸੀਗਾ, ਹਾਂ ਉਹ ਵੀ ਆਇਆ ਕਰਦੇ ਸਨ ਜੀ। ਇਹ ਬਜ਼ੁਰਗ ਨੇ ਜਿਹਨਾਂ ਜਿਹੜੇ ਪੰਡਿਤ ਸ਼੍ਰੀ ਰੂਪਚੰਦ ਜੋਸ਼ੀ ਜੀ ਨੂੰ ਮਿਲੇ ਨੇ ਜੀ। ਇਹਨਾਂ ਦੇ ਦੱਸਣ ਕਥਨਾਂ ਅਨੁਸਾਰ ਇੱਥੇ ਪੰਡਿਤ ਜੀ ਆਪਣਾ ਮੱਥਾ ਟੇਕਣ ਆਇਆ ਕਰਦੇ ਸੀ, ਜਿਹਦਾ ਕਿ ਸ਼ਾਇਦ ਲਾਲ ਕਿਤਾਬ ਦੇ ਵਿੱਚ ਵੀ ਕਿਤੇ ਜ਼ਿਕਰ ਹੈ ਜੀ। ਸੋ ਇਹ ਉਹ ਮੇਨ ਜਗ੍ਹਾ ਹੈ ਜੀ। ਹੁਣ ਇਸ ਤੋਂ ਬਾਅਦ ਅਸੀਂ ਨਾਲ ਇੱਕ ਕੁਛ ਬਜ਼ੁਰਗਾਂ ਦੀਆਂ, ਸ਼ਾਇਦ ਦਰਵੇਸ਼ਾਂ ਦੀਆਂ, ਫਕੀਰਾਂ ਦੀਆਂ ਕੁਛ ਜਗ੍ਹਾ ਬਣੀਆਂ ਨੇ ਜੀ, ਜਿੱਥੇ ਕਿ ਪੰਡਿਤ ਜੀ ਮੱਥਾ ਟੇਕਿਆ ਕਰਦੇ ਸੀ ਜੀ। ਇਹ ਜੀ ਬਾਬਾ ਧਰਮਦਾਸ, ਧਰਮਦਾਸ ਦੀ ਹੈ ਜਾਂ ਨਹੀਂ, ਸੋਰੀ ਧਰਮ ਰਾਮ ਜੀ ਦੀ ਹੈ ਜੀ। ਇਹ ਆ ਰਾਮਦਾਸ ਗਰੀਬਦਾਸ ਜੀ ਦੀ ਹੈ ਜੀ, ਔਰ ਇਹ ਹੈ ਜੀ ਡੇਰਾ ਦੁੱਧਾਧਾਰੀ ਸਮਾਧ ਮਹੰਤ ਹਰੀਦਾਸ ਜੀ ਦੀ ਜੀ। ਸੋ ਅਸੀਂ ਇਹ ਡੇਰੇ ਦੀ ਸਾਰੀ ਦੀ ਤਸਵੀਰ ਤੁਹਾਨੂੰ ਕਰ ਦਿੱਤੀ, ਔਰ ਜੋ ਡੇਰੇ ਦੇ ਮੁਖੀ ਸਨ ਉਹਨਾਂ ਦੇ ਨਾਲ ਵੀ ਤੁਹਾਨੂੰ ਮਿਲਾਇਆ ਔਰ ਦੱਸਿਆ ਕਿ ਇਹਨਾਂ ਬਜ਼ੁਰਗਾਂ ਨੇ। ਕੀ ਹੋਇਆ ਸੀਗਾ ਇਹ ਦੇਖੋ ਜੀ, ਇਹ ਜਿੱਦਾਂ ਕਿ ਫੋਟੋ ਦੇ ਸਾਫ ਕਲੀਅਰ ਨਹੀਂ ਆ ਰਹੀ, ਪਰ ਇਹ ਮਹੰਤ ਹਰੀਦਾਸ ਜੀ ਦੁੱਧਾਧਾਰੀ ਜੀ ਦੀ ਹੈ ਜੀ। ਕੀ ਹੋਇਆ, ਖੋਲੋਗੇ? ਜਦੋਂ ਹਨੇਰੇ 'ਚ ਆਉਂਦਾ ਨਾ ਕੈਮਰਾ ਇਸ ਤਰ੍ਹਾਂ ਹੀ ਕਰ। ਅੱਛਾ ਅੱਛਾ ਅੱਛਾ, ਆ ਹੋ ਗਈ ਸਾਹਿਬ, ਹੋ ਗਈ ਹੋ ਗਈ। ਇਹ ਦੇਖੋ ਜੀ, ਸ਼੍ਰੀ ਮਹੰਤ ਸ਼੍ਰੀ ਹਰੀਦਾਸ ਜੀ ਦੀ ਦੁੱਧਾਧਾਰੀ ਜੀ ਦੀ ਹੈ ਜੀ, ਔਰ ਪਰਲੇ ਪਾਸੇ ਬਾਬਾ ਬਸਾਓ ਦਾਸ ਜੀ ਦੁੱਧਾਧਾਰੀ ਜੀ ਦੀ ਤਸਵੀਰ ਹੈ ਜੀ। ਇਹ ਸਾਹਮਣੇ ਮੇਰੇ ਖਿਆਲ ਬਸਾਓ ਬਾਬਾ ਦੁੱਧਾਧਾਰੀ ਜੀ ਦੀ ਤਸਵੀਰ ਹੈ ਜੀ, ਜੋ ਕਿ ਤੁਹਾਨੂੰ ਮਤਲਬ ਦਿਖਾਈ ਜਾ ਰਹੀ ਹੈ। ਇੱਧਰ ਐਰੋਪਲੇਨ ਦਿਖਾ ਦਿਓ। ਦੇਖੋ ਜੀ, ਇੱਥੇ ਵੀ ਸ਼ਾਇਦ ਐਰੋਪਲੇਨ ਚੜ੍ਹਾਉਣ ਦਾ ਕੋਈ ਮਹੱਤਵ ਹੋਏਗਾ। ਇੱਥੇ ਤੁਸੀਂ ਉਹ ਸਾਹਮਣੇ ਛੋਟੇ ਛੋਟੇ ਜਿਹੇ ਦੇਖਦੇ ਪਏ ਹੋ ਐਰੋਪਲੇਨ, ਉਹ ਇੱਕ ਨੀਲੇ ਰੰਗ ਦੀ ਛੋਟੀ ਜਿਹੀ ਵਸਤੂ, ਵਾਈਟ ਕਲਰ ਦੇ, ਇਹ ਐਰੋਪਲੇਨ ਨੇ ਜੀ ਜਿਹੜੇ ਕਿ ਸਾਈਡ ਦੇ ਵਿੱਚ ਚੜ੍ਹਾਏ ਗਏ, ਔਰ ਉਸ ਸਮਾਧ ਦੇ ਬਿਲਕੁਲ ਨਾਲ ਹਾਥੀ ਦੀ ਇੱਕ ਸਟੈਚੂ ਰੱਖਿਆ ਗਿਆ ਜੀ, ਔਰ ਫੁੱਲ ਰੱਖੇ ਗਏ ਹੈ ਜੀ। ਹਾਂਜੀ, ਇਹ ਦੇਖੋ ਜੀ, ਸ਼ਾਇਦ ਬਾਬਾ ਭੈਰੋ ਜੀ ਦੀ ਫੋਟੋ ਹੈ ਜੀ, ਜਿਹੜੀ ਕਿ ਇਸ ਟਾਈਮ ਡੇਰੇ ਦੇ ਵਿੱਚ ਮੌਜੂਦ ਕੀਤੀ ਗਈ ਆ, ਜੋ ਕਿ ਕੇਤੂ ਦਾ ਰੂਪ ਨੇ ਜੀ।
ਕੇਤੂ ਦੇ ਰੂਪ ਨੇ ਬਿਲਕੁਲ, ਔਰ ਕੇਤੂ ਦਾ ਰੂਪ ਹੀ ਆਏ ਨੇ। ਹਾਂਜੀ, ਜੋ ਕਿ ਬਿਲਕੁਲ ਕੇਤੂ ਦਾ ਰੂਪ ਆ। ਤੁਸੀਂ ਅਗਰ ਇੱਧਰ ਨੂੰ ਜਰਾ ਦੇਖੋਗੇ ਤਾਂ ਇੱਥੇ ਇੱਕ ਕਣਕ ਔਰ ਚੀਨੀ ਦਾ ਪ੍ਰਸ਼ਾਦ ਚੜ੍ਹਾਇਆ ਗਿਆ ਹੈ, ਜਿਹਨੂੰ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਕਣਕ ਔਰ ਚੀਨੀ ਦਾ ਪ੍ਰਸ਼ਾਦ ਹੈ ਜੀ। ਇਹਨਾਂ ਨੂੰ ਹਮੇਸ਼ਾ ਗੇਹੂੰ ਔਰ ਚੀਨੀ ਕਾ ਜੋ ਭੋਗ ਲੱਗਤਾ ਹੈ, ਔਰ ਇਹ ਭੋਗ ਲਗਾਇਆ ਜਾਤਾ ਹੈ ਇਸ ਮੰਦਿਰ ਮੇਂ, ਔਰ ਸਾਥ ਮੇਂ ਹੀ ਹਮਾਰੇ ਭੋਲੇ ਬਾਬਾ ਤ੍ਰਿਲੋਕੀ ਨਾਥ ਜੀ ਕਾ ਉਨਕਾ ਸ਼ਿਵਲਿੰਗ ਵੀ ਹੈ, ਆਪ ਸ਼ੇਸ਼ ਨਾਗ ਕੇ ਦਰਸ਼ਨ ਵੀ ਕਰ ਸਕਤੇ ਹੈ, ਔਰ ਸਾਥ ਹੀ ਇਹ ਉੱਪਰ ਮੇਂ ਪੀਪਲ ਕਾ ਦਰਖਤ ਹੈ, ਔਰ ਇਹ ਪੂਰਾ ਪੀਪਲ ਕਾ ਦਰਖਤ ਹੈ ਔਰ ਧਰਮ ਸਥਾਨ ਹੈ। ਇਹ ਹਮਾਰੇ ਸਵਰਗੀਏ ਪੰਡਿਤ ਸ਼੍ਰੀ ਰੂਪ ਚੰਦ ਜੋਸ਼ੀ ਲਾਲ ਕਿਤਾਬਾ ਕੇ ਜਨਕ ਜੋ ਥੇ ਉਹ ਯਹਾਂ ਪਰ ਮੱਥਾ ਟੇਕਣੇ ਆਇਆ ਕਰਤੇ ਥੇ, ਔਰ ਸਭੀ ਉਪਾਅ ਯਹੀਂ ਸੇ ਕਾਮ ਕਰਤੇ ਹੈ। ਇਹ ਹੈ ਹਮਾਰੇ ਓਰਿਜਿਨਲ ਪੰਡਿਤ ਰੂਪ ਚੰਦ ਜੋਸ਼ੀ ਜੀ ਕਾ ਜੋ ਧਰਮ ਸਥਾਨ ਹੈ, ਜਹਾਂ ਸੇ ਵੋ ਸ਼ਕਤੀ ਲੇਕਰ ਜਾਇਆ ਕਰਤੇ ਥੇ। ਆਪ ਸਭੀ ਲਾਲ ਕਿਤਾਬ ਪ੍ਰੇਮੀਓ ਕਾ, ਜੋਤਿਸ਼ ਪ੍ਰੇਮੀਓ ਕਾ, ਇਹ ਹਮਾਰਾ ਸੁਭਾਗਯ ਹੈ ਕਿ ਹਮ ਇਸ ਸਥਾਨ ਕੇ ਆਪਕੋ ਦਰਸ਼ਨ ਕਰਾ ਸਕੇ। ਬਹੁਤ ਬਹੁਤ ਧੰਨਵਾਦ।